स्वागत है किसान वीरों तुहाडा सिद्क डेयरी फार्मिंग दे विच। किसान वीरों अज जिहड़ी वीडियो बना रहे हैं पिंड सुखन वाला, ये पिंड फरीदकोट जिले का नेड़े फरीदकोट दे रह जांदा 200 नवें किले वाली सड़क के उत्ते पिंड आउंदा है। इहदों अगे डोक सीर वाली ये पिंड रह जांदे। जिहड़े घर चों वीडियो बना रहे हैं बाई कोल इत्थे काव दा फार्म है, इत्थे चौथी पंजवीं वीडियो मैं बनाउण लगा। अज एक वैड़ जिहड़ी सामने तुसीं देख रहे हो, इस तों इलावा एक होर वैड़ हैगी, इन्हां वैड़ां दे विच बद्दी भी है ते ओह अजे कच्ची है। सो दो नाग तुहानूं वीडियो च दिखाऊंगा। तुसीं जिहड़ा मर्जी पशु खरीदना होगा उहदी तसल्ली आके करना हक है, वह कर लिया करो। दो नाग अज दी इस वीडियो च रहणगे, आओ इसे तों शुरुआत करिए। उदू बाद च दूजी वैड़ तुहानूं जिहड़ी उह हजे थोड़ी कच्ची दिसदी उह दिखावांगे। बई सति श्री अकाल। सति श्री अकाल भाई। नाम अपना दस दिओ भाई। कुलविंदर सिंह भाई। कुलविंदर भाई, वीडियो पांचवीं छेवीं हो चली, नाल व्यापार दा काम शुरू? नहीं नहीं भाई, व्यापार दा नहीं, अपने ना घर दे ही पशु आ ते मगर भाई अपने कोले आज की जिवें मान लो 7 गावां सूईयां, ठीक है, ते अपने कोले भाई 7 ही बच्चियां आईयां महाराज दी कृपा नाल, वधिया ठीक है 7 ही बच्चियां। हां आपां मगर ब्रीड ते काम करी जांदे आ, ठीक है भाई, ठीक है, इस करके मूहरों जिहड़े अपने नाग आपां वेच दिंदे आ, ठीक है। हां ते इहदों बाद आपां इक हिसाब दा स्टॉप ही, इहदों बाद नहीं वेचणी कोई वैड़, ठीक है, फिर अगले साल ते ले आवांगे। इहदों पहलां आपां जिहड़ियां सेल करनियां करतियां, ठीक है, जानी वेख लैंदे हो मगरों किन्ने रल गए। हाँ, ते हुण जे मान लो अपने कोले बई 6 हजे अपने कोले 7 गावां इह सूईयां बच्चियां आ गईयां, हजे अपने कोले घट्टो घट्ट बई 13 तों 14 गावां अपने जिहड़े एनिमल विचों सैक्सड सीमन लगे आ। अच्छा, उहनां चों वी सुहावना बच्चियां दी सुहावना हैगी आ वी, अगे चलो जिवें वी आ वी 9 क बच्चियां दसां दी हैगी उम्मीद, ठीक है वी आऊ आउणगीयां, ठीक है। चलो इस करके फिर आप अगले साल सेल करनी है, हुण ये लास्ट वीडियो ही अपने लास्ट सेल ही अपने बस, ठीक है। अच्छा एक गल होर दस दी, जिवें तुसी थोड़ा आपदा तजर्बा है, थोड़े फादर साहब वैटनरी प्रैक्टिस करदे आ, हां जी, सिक्सर सीमन चो भी बच्चे कुछ आ जांदे आ? हां जी भाई, आपां जिवें पिछली वारी लाया सीगा मिलर पी दा, हां 2 सीमन लाए सी भाई, इक बच्ची आई सी इक बच्चा आ गया जी सिक्सर तों ही। अच्छा सिक्सर, हां जी, यानी 90% जिहड़ा रिजल्ट कहंदे आ तां ओवें मन चाहो। हां जिवें ऐतकी आ भाई आपां सिक्सर दी ऐतकी आपणे कोल अरमाडा दीआं 2 सिक्सर लाए सी, दोवें बच्चियां आ गईआं, बाकी कन्वेंशनल सी उहनां दीआं सारीआं दीआं बच्चियां आ गईआं। अच्छा वैसे सीमन जिहड़ा उहदीआं बच्चियां आ? हां जी, पीडीएफ दा लाया सीगा, ओह सारीआं बच्चियां ही आ गईआं आपणे कोले। ठीक है। अच्छा भाई जिहड़ी इह सामणे वैड़ आपां देख रहे आ, किन्नवां सू सू? इह दूजा सू आ भाई। ਕਿੰਨਾ ਟਾਈਮ ਬਾਕੀ ਹੈ ਇਹਦੇ ਬਾਈ? 24 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ। 24 ਨੂੰ? ਹਾਂਜੀ। ਅੱਜ 19 ਤਰੀਕ ਹੋ ਗਈ। ਹਾਂਜੀ, 5 ਦਿਨ ਬਾਕੀ ਹੈ। ਹਾਂ, 5-6 ਦਿਨ ਬਾਕੀ। ਦੁੱਧ ਦਾ ਕੀ ਰਿਕਾਰਡ ਪਹਿਲਾਂ? ਦੁੱਧ ਦਾ ਬਾਈ ਨੇ ਆਪਣੇ ਕੋਲੇ 23 ਕਿਲੋ ਦੁੱਧ ਦਿੱਤਾ ਪਹਿਲੇ ਸੂਏ। ਪਹਿਲੇ ਸੂਏ? ਹਾਂਜੀ। ਜੇ ਵੈਸੇ ਜੇ ਤੇਰੀ ਸਾਰੀ ਹੋਮ ਬਰੀਡ ਦੇਖਦੇ ਆ ਬੜੀਆਂ ਚੰਗੀਆਂ ਗਾਵਾਂ ਹੈ। ਹਾਂਜੀ, ਗਾਂ ਇਹ ਵੀ ਚੰਗੀ ਹੈ ਪਰ ਉਹਨਾਂ ਦੇ ਮੁਕਾਬਲੇ ਕੱਦ ਘੱਟ ਛੋਟੇ ਚ ਹੈ। ਇਹਦੀ ਨਾ ਮਾਂ ਦਾ ਕੱਦ ਵੀ ਛੋਟਾ ਸੀ ਬਾਈ। ਅੱਛਾ, ਪੀਡੀ ਇਹ ਸਰਕਾਰੀ ਸੀਮਨ ਦੀ ਕਰਕੇ, ਠੀਕ ਹੈ, ਤੇ ETT ਦੀ ਹੈ ਸਰਕਾਰੀ ਦੀ, ਠੀਕ ਹੈ, ਤੇ ਕੁਛ ਜਿਹੜਾ ਦੀ ਮਾਂ ਦਾ ਕੱਦ ਆ ਉਹਦੇ ਮਾਂ ਤੇ ਹੀ ਲਗਾਈ ਆ ਕੱਦ ਇਹ, ਠੀਕ ਹੈ, ਕੋਈ ਜਨਰੇਸ਼ਨ ਹੀ ਇਦਾਂ ਦੀ ਆ ਵੀ ਛੋਟੇ ਕੱਦ ਚ ਰਹਿੰਦੀ। ਹਾਂਜੀ ਹਾਂਜੀ। ਅੱਛਾ ਸੀਮਨ ਇਹਦੇ ਕਿਹੜਾ ਲੱਗਾ? ਇਹਦੇ ਗਾਂ ਅੱਗੇ ਬਈ 44-33 ਲੱਗਿਆ, 44-33, ਠੀਕ ਹੈ। ਹਾਂਜੀ, ਰੇਟ ਕੀ ਰਹੂਗਾ? ਰੇਟ ਦਾ ਬਈ ਫੋਨ ਤੇ ਹੀ ਕਰਾਂਗੇ ਆਪਾਂ, ਖੋਲਿਓ। ਸੋ ਦੱਸੋ ਸੂਆ ਦੂਜਾ ਕੱਦ, ਬਾਲਾ ਵੱਡਾ ਕੱਦ ਨੀਗਾ, ਦਰਮਿਆਨਾ ਮੰਨ ਲਓ, ਪਰ ਘਰੇ ਚੋਣ ਵਾਸਤੇ ਢਾਂਚਾ ਸੋਹਣਾ। ਗੱਲਾਂ ਲਗਭਗ ਸਾਰੀਆਂ ਬਾਈ ਨਾਲ ਆਪਾਂ ਕੀਤੀਆਂ, ਤੁਸੀਂ ਸੁਣ ਲਈਆਂ ਵੀ ਇਹ ਇਹਦੀ ਜਨਰੇਸ਼ਨ ਇਦਾਂ ਦੀ ਹੈ ਬਾਈ, ਕਹਿੰਦਾ ਵੀ ਇਹਦੀ ਮਾਂ ਦਾ ਕੱਦ ਵੀ ਬਾਹਲਾ ਵੱਡਾ ਨਹੀਂ ਸੀ, ਉਹਦੇ ਕਰਕੇ ਵੀ ਬੱਚੀ ਮੀਡੀਅਮ ਹਾਈਟ 'ਚ ਹੀ ਹੈ। ਘਰੇ ਚੋਣ ਵਾਲੀ ਸੋਹਣੇ ਢਾਂਚੇ ਦੀ ਵੈੜ ਹੈ। ਹਾਈਟ ਬਾਰੇ ਅੰਦਾਜ਼ਾ ਤੁਸੀਂ ਜਿਹੜਾ ਬਾਈ ਦੇ ਨਾਲ ਇਹ ਵੈੜ ਤੁਰੀ ਉਦੋਂ ਵੀ ਤੁਹਾਨੂੰ ਲੱਗਾ ਹੋਊਗਾ ਬਾਈ, ਇੱਕ ਜਿਹੜਾ ਹੋਰ ਕਢਾ ਦਿਓ, ਕਢਾ ਦਿਓ ਇੱਥੇ, ਬਹੁਤ ਸੋਹਣਾ ਥਣ ਦਾ ਸਾਈਜ਼। ਬੇਸ਼ੱਕ ਫਾਰਮ ਦਾ ਕੰਮ ਆ ਤਾਂ ਮਸ਼ੀਨੀ ਚੁਆਈ ਹੁੰਦੀ ਹੈ, ਪਰ ਤੁਸੀਂ ਇਹਨੂੰ ਹੱਥੀ ਚੋ ਸਕਦੇ ਹੋ, ਥਣ ਦਾ ਸਾਈਜ਼ ਇਦਾਂ ਦਾ ਇਹਦਾ ਹੈਗਾ। ਸੋ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਲਓ, ਬਾਈ ਦੀ ਹਾਈਟ ਲਗਭਗ 6 ਫੁੱਟ ਹੋਊਗੀ, ਉਹਦੇ ਹਿਸਾਬ ਤੇ ਤੁਸੀਂ ਇਸ ਵੈੜ ਦੀ ਹਾਈਟ ਨੂੰ ਜੱਜਮੈਂਟ ਕਰਿਓ। ਸੋ ਚੰਗੇ ਢਾਂਚੇ ਦੀ ਵੈੜ ਦੱਸੋ ਵਿਕਾਊ ਆ, ਰੇਟ ਫੋਨ ਤੇ ਆ ਦੱਸੋ, ਬਾਕੀ ਰੇਟ ਜਿਹੜਾ ਹੋਊਗਾ ਇਹ ਪਹੁੰਚ ਜੀ ਵਾਲਾ ਹੀ ਹੋਣਾ, ਬਾਕੀ ਕਿੰਨਾ ਰੇਟ ਬਾਈ ਰੱਖਦਾ ਉਹ ਤੁਸੀਂ ਗੱਲਬਾਤ ਵੀਰ ਨਾਲ ਕਰ ਲਓ। ਚੰਗਾ ਹਵਾਨਾ ਬੈਕ ਸਾਈਡ ਤੋਂ ਵੀ ਦੱਸਦਾ, ਅਗਾੜੀ ਸੋਹਣੀ ਭਰੀ ਆ ਜੇ, 5 ਦਿਨ ਬਾਕੀ ਆ ਦਿਨ ਪੂਰੇ ਹੋਣ 'ਚ, ਕੁਛ ਦਿਨ ਪਸ਼ੂ ਉੱਤੇ ਵੀ ਲੈਂਦਾ। ਸੋ 40-433 ਬੁੱਲ ਦਾ ਸੀਮਨ ਇਹਦੇ ਲੱਗਾ, ਇਹ ਜਿਹੜੇ ਬੁੱਲ ਤੋਂ ਇਹਦੀ ਹੋਈ ਹੈ। ਇਹਦੂ ਬਾਅਦ 'ਚ ਇੱਕ ਵੈੜ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ। ਅੱਛਾ ਬਾਈ, ਇਹ ਵੈੜ ਜਿਹੜੀ ਹੁਣ ਆਪਾਂ ਦਿਖਾ ਰਹੇ ਹਾਂ, ਹਾਂਜੀ ਬਾਈ, ਇਹਦਾ ਸੂਆ ਕਿੰਨਾ? ਇਹ ਬਾਈ ਤੀਜੇ ਸੂਏ ਸੂਗੀ ਹੁਣ, ਤੀਜਾ ਸੂਆ ਸੂ? ਹਾਂਜੀ। ਕਿੰਨਾ ਟਾਈਮ ਬਾਕੀ ਇਹਦਾ? ਇਹਦੇ ਬਾਈ ਹਜੇ 22-23 ਦਿਨ ਪਏ ਆ। ਠੀਕ ਹੈ, ਹਾਂਜੀ। ਅੱਛਾ ਕਿਹੜੇ ਸੀਮਨ ਦੀ ਹੈ ਇਹ? ਆਪ ਬਾਈ ਬੈਟਨ ਦੀ ਹੈ, ਤੇ ਅੱਗੇ ਇਹਦੇ ਬਾਈ 44-32 ਲੱਗਿਆ ਡੈਨਮਾਰਕ ਦਾ। ਠੀਕ ਹੈ, ਦੁੱਧ ਦਾ ਰਿਕਾਰਡ ਬਾਈ? ਦੂਜੇ ਦੁੱਧ ਬਾਈ ਇਹਦਾ ਦੂਜੇ ਸੂਏ ਆਪਣੇ ਕੋਲੇ 33 ਕਿਲੋ ਦੁੱਧ ਸੀਗਾ। ਠੀਕ ਹੈ, ਹਾਂਜੀ। ਰੇਟ ਇਹਦਾ ਫੋਨ ਤੇ? ਰੇਟ ਇਹਦਾ ਵੀ ਫੋਨ ਤੇ ਬਾਈ, ਖੋਲੋ ਬਾਈ। ਸੋ ਸੀਮਨ ਡਿਟੇਲ ਦੱਸੋ ਇਹਦੀ, ਤੁਹਾਨੂੰ ਦੱਸਤੀ ਹੈ। ਸੂਆ ਇਹਦਾ ਤੀਜਾ ਹੈ, ਟਾਈਮ ਹਜੇ ਇਹਦਾ 22 ਦਿਨ ਬਾਕੀ ਅੱਜ।
ਐ ਲੰਮੀ ਤੋੜ ਦੇ ਹਾਂ ਤੋੜ ਦੇ ਉਹ ਵਾਹੜਾਂ ਦੀ ਗਰੋਥ ਵਾਕਈ ਬਹੁਤ ਹੁੰਦੀ ਹੈ ਦੱਸੋ ਜਿਹਦੇ ਕਰਕੇ ਪਸ਼ੂ ਵਿੱਚੋਂ ਕੁਛ ਘਟਾਉਣੇ ਪੈਂਦੇ ਜਾਂ ਜਗ੍ਹਾ ਨਵੀਂ ਐਡ ਕਰਨੀ ਪੈਂਦੀ ਹੈ ਉਹ ਬਾਕੀ ਫਾਰਮ ਦੇ ਵਿੱਚ ਪਸ਼ੂ ਜਿਹੜੇ ਉਹ ਛੱਡੇ ਵੇ ਜਿੱਥੇ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ ਵਾਹੜ ਦਾ ਇਹ ਤੀਜਾ ਸੂਆ ਹੈ ਹਜੇ 22 ਦਿਨ ਬਾਕੀ ਹੈ ਪਾਸ ਤੁਸੀਂ ਕਰ ਲਓਗੇ ਜਿਹੜਾ ਭਰਾ ਖਰੀਦਣੀ ਚਾਹੁੰਦਾ ਹਵਾਨਾ ਹਰਾ ਕੀਤਾ ਵਿਆ ਦੁੱਧ ਲਾਉਂਦੀ ਆਉਂਦੀ ਹੈ ਸੋ ਟਾਈਮ ਤਾਂ ਇਹਨੇ ਹਜੇ ਲੈ ਜਾਣਾ ਸੂਨ ਦੇ ਵਿੱਚ ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ ਇੱਦਾਂ ਦਾ ਥਣ ਦਾ ਸਾਈਜ਼ ਇਹਦਾ ਰਹੂਗਾ ਸੋ ਅੱਜ ਦੀ ਜਿਹੜੀ ਵੀਡੀਓ ਸੀਗੀ ਇਹਦੇ 'ਚ ਦੋ ਨਾਗ ਬਾਈ ਕੋਲ ਵਿਕਰੀ ਵਾਲੇ ਸੀ ਸੁੱਖਣ ਵਾਲੇ ਪਿੰਡ 'ਚੋਂ ਇੱਕ ਫਾਰਮ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਈ ਹੈ ਧੰਨਵਾਦ ਇਸ ਵੀਡੀਓ ਨੂੰ ਦੇਖਣ ਤੁਹਾਨੂੰ